واشهد ان لا اله الا الله وحده لا شريك له في ارضه وسمائه واشهد ان سيدنا محمدا عبده ورسوله وخاتم انبيائه وعلى اله وصحبه الى يوم القيامه صلاه دائمه قائمه اما بعد فاعوذ بالله من الشيطان الرجيم بسم الله الرحمن الرحيم رب نجني من القوم الظالمين آسان نہیں ہے معرفت راز کربلا دل حق شناس دیدہ بیدار چاہیے آسان نہیں ہے معرفت راز کربلا دل حق شناس دیدہ بیدار چاہیے آتی ہے کربلا سے یہ آواز آج بھی ہاں حق کا اعتراف سرے دار چاہیے رمز قرآن از حسین آموختن زیاد سے اشولا فروختن اقبال کنڈا بھی قرآن بھی رمز سے امام حسین رضی اللہ عنہ سمجھ آئی اور انہوں نے شولے تو ہی امت نے بعد چنگاریاں لئیاں تے اس وقت نمونہ ملے اب ظالمہ دے سامنے سر نہیں چکونا چاہیے تو اس واقعہ دے سلسلے جو کہ بیان کرنا ہے لمبا چوڑا عمر گزری میری دفتر ہے میرے سامنے مگر تہاڈے سامنے صرف خلاصہ ہی تھوڑا تھوڑا بیان کر سکتا ورنہ چاہوندا سی کہ عمر نو ہوندی اور سمندر سیاہی ہوندے تے قلم ہوندے درخت لکھنا کہ امام حسین نے اور رسول اللہ نے جنت دے جواناں دا سردار کیا چھوٹی گل اور کس طرح حکومتاں نے چاہیا بھی اس گل نو مٹایا جائے مولوی حضرات کو فتوی لکھوائے تھوڑے زمانے پہلا ہی ساڈے شہر دے بڑے عالم نے حوالہ دے کے لکھیا کہ ابن حجر حتمی لکھ گیا امام غزالی آندے امام حسین رضی اللہ عنہ کا قصہ بیان کرنا عالم واسطے حرام ہے یعنی حکومت اپنا زور لایا ملاواں نے اپنا زور لایا بھائی اور ساریاں شہادتاں بیان کرو یہ جرم ہے انہیں بیان کرو یہ ظالم لوگ ہے جڑے سمجھتے بھی روشنی کا منار جڑا انہوں ٹاتا جائے تاکہ جنہیں آؤں نا این آر او کے تحت معافی یافتہ عیش کرتے رہن امت آرام نہ سلام کری جائے یہ ذل اللہ تعالیٰ کا سایہ بالکل امت دے دشمن ہے اور اسلام دے ویری ہے حضرت امام حسین کوئی یزید اور حسین دو بندے نہیں دو نظریے الگ الگ اور انہوں سمجھا بغیر کوئی اسلام نہیں سمجھ آنا نہیں جے ہی اب اسلام نہ ہے چک لو تے بسترے تو لوگوں اللہ توبہ دس دے پھرو جتے امریکہ خوش روس خوش بے ہو جائے اسلام کا انسانوں کی نقصان اسلام جڑا آتا قرآن دے نال تلوار اور حکومت دا ہونا ضروری ہے جڑا اسلام دی حفاظت کرے تو اے تمہیدی دو چار جملے کہہ تھے ہوں میں پڑھ رہا 18 صفحہ شرح نازل براغا ابن ابی الحدید دی قال قیل علی ابی اسحاق السبی متا ذل الناس اے عبداللہ بن عمر السبی حدیث دے بہت بڑے عالم ہیں جنہوں نے ابن حجر لکھ دیا سکا تم مکثر عابد کوفے دے اندر بہت حدیث بیان کی تھی سکا اور موت برتے عبادت بڑی کی تھی نا اصلی عبداللہ بن عمر ہے مگر ابو اسحاق السبی لوگوں نے انہوں پوچھا بھی امت ذلیل کدوں ہوئی ہے یہ کدوں تو مسلمان انہیں ذلیل ہو گئے انہوں نے آخیا 3 گلیں جڑیاں ہوئی ہیں اس تو بعد مسلمانوں کے سر چک گئے پھر یہ کھڑے ہون جوگے نہیں رہے فکارا ہی نہ مات الحسن انہیں آخیا پہلا صدمہ امت نے یہ پہنچا بے رسول اللہ کا نواسا جدو زہر نہ ہلاک کیا گیا نا حضرت حسن اور انہوں روضہ رسول دفن نہ ہون دیتا حکومت نے پہلی ذلت مسلمان یہ نصیب ہوئی ہے کہ جی نانے دار سی وہ گھر انہوں دفن نہیں ہوتے تھا حکومت مزاحم ہو گئی لشکر آ گئے کہنے لگے اس وی امت ذلیل ہوئی ہے جدو حسن مریا ود ہویا زیاد اور دوسرا جدو زیاد نوں گواہیاں لے کے بھی میرے باپ دا حرام دا تھانوں بھرا بنا لیا گیا خلاف شرع آئین توڑتا گیا بھی اللہ دے رسول ڈنکے دی چوٹ آخیا سی دن دہاڑے بھی پتا ہوئے بھی حرام دا نطفہ وہ بیٹا نہیں ہو سکتا بیٹا وہ جی بستر جمع اعلانیہ توڑیا بھی بندہ بڑا زبردست ہے بڑا ظالم ہے علی دے اصحاب چوں علی دی حکومت نے مضبوط رکھا یہ میرے نال رل جائے تو اس حکومت لی بڑا مفید ثابت ہو سکتا اور جنہیں پھر انہیں زیاد علی اولاد نے کیتی ہے خدمت اللہ ہی پناہ دے نہ اہل بیت نو چھڈیا نہ کسی آدمی نو قتل کرنے تو ڈرے کی تو جس دن زیاد نو پرا بنایا گیا خلاف شرع وقتل حجر بن عدی اور تیسرا جدو حجر بن عدی جیسا فاضل اور نیک عابد صاحب جی قتل ہویا تو امت بول نہیں سکی یہ 3 واقعے ایسے ہوئے اس دن لوگ ذلیل ہو گئے حسن دی موت جدو ہوئی ہے جدو زیاد نو پرا بنایا گیا خلاف شرع اور جدو حجر بن عدی جیسے بندے نو قتل کیا گیا انہاں چوں حضرت
ਹਸਨ ਦਾ ਜਿਹੜਾ ਹੁੰਦਾ ਤੁਸੀਂ ਸੁਣਨਾ ਵੀ ਕਿਸ ਤਰ੍ਹਾਂ ਹਸਨ ਇਹਨਾਂ ਦੇ ਦਿਲ ਕੰਡੇ ਜਰਾਂ ਚੁੱਭਦਾ ਸੀ। ਇਹ ਸਾਰਾ ਪਸਮੰਦਰ ਤਦ ਵੀ ਇਮਾਮ ਹੁਸੈਨ ਇਹ ਸਾਰੀ ਮੁਸੀਬਤਾਂ ਵੇਖਦਾ ਰਿਹਾ ਅਤੇ ਦੀਨ ਕਿਵੇਂ ਖੇਲ ਬਣ ਗਿਆ। ਅੱਲਾਹ ਦੇ ਰਸੂਲ ਕੀ ਹੁਕਮ ਦਿੱਤੇ ਸੀ ਕਿਵੇਂ ਖਿਲਾਫੇ ਸ਼ਰ੍ਹਾਂ ਜ਼ਨਾ ਦੀਆਂ ਗਵਾਹੀਆਂ ਲੈ ਕੇ ਭਰਾ ਬਣਾਈ ਜਾਂਦੇ। ਜਿਹੜਾ ਹਾਮੀ ਹਜ਼ਰਤ ਅਲੀ ਦਾ ਉਹ ਨੇਕ ਸਾਹਬੀ ਕਤਲ ਹੋ ਰਿਹਾ ਔਰ ਬਿਲਕੁਲ ਦੀਨ ਦੇ ਖਿਲਾਫ ਜ਼ਹਿਰ ਦੇ ਕੇ ਹਜ਼ਰਤ ਹਸਨ ਨੂੰ ਮਾਰਿਆ ਜਾਂਦਾ। ਹੁਣ ਇਹ ਕਈ ਮੁੱਲਾ ਮੁਲਾਣੇ ਪੁੱਛਦੇ ਵੀ ਹਜ਼ਰਤ ਹਸਨ ਨੂੰ ਜ਼ਹਿਰ ਦੇਣ 'ਚ ਕਿਹੜਾ ਹਿੱਸਾ ਹੋ ਸਕਦਾ, ਕਿਹਨੂੰ ਦਿਲਚਸਪੀ। ਇਹਦੇ ਲਈ ਇਸ ਗੱਲ ਨੂੰ ਤੁਸੀਂ ਜਾਣਨਾ ਵੀ ਹਜ਼ਰਤ ਹਸਨ ਰਜ਼ੀ ਅੱਲਾਹ ਤਾਲਾ ਨੇ ਜਦੋਂ ਵੇਖਿਆ ਵੀ ਹਾਲਾਤ ਸਾਜ਼ਗਾਰ ਨਹੀਂ, ਬਾਪ ਮੇਰੇ ਦਾ ਵਕਤ ਵੀ ਗੁਜ਼ਰ ਗਿਆ ਜੰਗਾਂ, ਹਜ਼ਰਤ ਮੁਆਵਿਆ ਨੂੰ ਹਕੂਮਤ ਛੱਡਤੀ, ਉਸ ਵੇਲੇ ਗੱਲ ਮਨਵਾਈ ਸੀ ਵੀ ਤੇਰੇ ਬਾਅਦ ਹੁਕਮਰਾਨ ਮੈਂ ਹੋਊਂਗਾ। ਇਸ ਤੋਂ ਕੰਢੇ ਦੀ ਤਰ੍ਹਾਂ ਚੁੱਭਦਾ ਰਿਹਾ ਅਤੇ ਇੰਨੀਆਂ ਸਾਰੀਆਂ ਸਮਝੋ ਕੋਸ਼ਿਸ਼ਾਂ ਦੇ ਬਾਵਜੂਦ ਅਗਰ ਫਿਰ ਹਸਨ ਖਲੀਫਾ ਹੋ ਗਿਆ ਤਾਂ ਸਾਡੇ ਪੱਲੇ ਕੀ ਪਿਆ। ਇਹਦਾ ਪੜ੍ਹਨਾ ਕਿ ਹਜ਼ਰਤ ਹਸਨ ਰਜ਼ੀ ਅੱਲਾਹ ਤਾਲਾ ਨੇ ਉਸਦੁਲ ਗਾਬਾ ਇਮਾਮ ਇਬਨ ਅਸੀਰ ਦੀ ਦੂਸਰੀ ਜਿਲਦ ਇੱਥੇ ਲਿਖਦੇ ਆ ਕਿ 13 ਸਭ ਫਾਰਸਲ ਅਲਾ ਮੁਆਵਿਆ ਯਬਜ਼ਰੂ ਲਹੂ ਤਸਲੀਮ ਅਲਾਮਰ ਅਲਾ ਅੰਤਕੂਨਾ ਲਹੂਲ ਖਿਲਾਫਤ ਬਾਦ। ਮੁਆਵਿਆ ਨੂੰ ਪੈਗਾਮ ਦਿੱਤਾ ਕਿ ਹਕੂਮਤ ਮੈਂ ਤੇਰੇ ਸਪੁਰਦ ਕਰਨਾ ਮਗਰ ਮੁਆਦ ਆਇਆ ਕਿ ਤੇਰੇ ਬਾਅਦ ਖਿਲਾਫਤ ਮੇਰੀ ਹੋਊਗੀ, ਮੈਂ ਦੁਬਾਰਾ ਖਲੀਫਾ ਹੋਊਂਗਾ। ਇਹ ਤਹਜ਼ੀਬ ਉਤ ਤਹਜ਼ੀਬ ਆ ਇਹਦੀ ਸਮਝੋ ਦੂਸਰੀ ਜਿਲਦ ਵਿੱਚ ਇਬਨ ਹਜ਼ਰ ਰਹਿਮਤੁੱਲਾਹ ਅਲੈਹ ਫਰਮਾਉਂਦੇ 299 ਸਫ਼ਾ ਵਬਾ ਯਾ ਮੁਆਵਿਆ ਤਾ ਅਲਾਈ ਅਜਲ ਅਹਦਾ ਦਿਲ ਹਸਨ ਬਾਦ। ਇਸ ਸ਼ਰਤ 'ਤੇ ਮੁਆਦਾ ਕੀਤਾ ਕਿ ਆਪਣੇ ਬਾਅਦ ਤੂੰ ਹਜ਼ਰਤ ਹਸਨ ਨੂੰ ਹਕੂਮਤ ਦੇ ਕੇ ਦੇਵੇਂਗਾ। ਫਿਰ ਲਿਖਿਆ ਆਤਾ ਮੁਆਵਿਆ ਆਤਾ ਮੁਆਵਿਆ ਅਹਦਨ ਇਨ ਹਜ਼ਾ ਸਾਹਿਬ ਹਜ਼ਰ ਵਲ ਹਸਨ ਹਾਈ ਲਈ ਸਮੇਅੰਨਹੁ ਵਲਾ ਯਜਰਨਹ ਹਾਜ਼ਲ ਅਮਰ ਅਲੈਹ। ਅਮੀਰ ਮੁਆਵਿਆ ਨੇ ਮੁਆਦਾ ਕੀਤਾ ਕਿ ਅਗਰ ਹਾਦਸਾ ਮੈਨੂੰ ਕੋ ਪੇਸ਼ ਆ ਗਿਆ ਔਰ ਹਸਨ ਜ਼ਿੰਦਾ ਹੋਇਆ ਤਾਂ ਮੈਂ ਇਹਨੂੰ ਨਾਮਜ਼ਦ ਕਰੂੰਗਾ ਔਰ ਮੇਰੇ ਬਾਅਦ ਇਹ ਖਲੀਫਾ ਹੋਊਗਾ। ਇਸ ਤੋਂ ਹਸਨ ਨੂੰ ਜਿਸ ਵੇਲੇ ਮਾਰ ਦਿੱਤਾ ਗਿਆ ਨਾ ਰਸਤਾ ਸਾਫ਼ ਕਰ ਇਹਨੂੰ ਰਸਤੇ 'ਚੋਂ ਹਟਾਓ ਫਿਰ ਯਜ਼ੀਦ ਦੀ ਵਲੀ ਅਜੀ ਦਾ ਹੋ ਸਕਦਾ। ਔਰ ਇੱਥੇ ਜੋ ਕੁਛ ਕੀਤਾ ਫਿਰ ਅੱਲਾਹ ਪਨਾਹ ਦੇ ਇਹ ਕੋਈ ਖੁਸ਼ੀ ਦੀਆਂ ਗੱਲਾਂ ਨਹੀਂ, ਤੁਹਾਨੂੰ ਦੱਸਣੀ ਵੀ ਜਿੱਥੇ ਤੁਸੀਂ ਹੁਣ ਪਹੁੰਚੇ ਜੇ ਨਾ ਤਾਂ ਦੇ ਅਦਾਲਤਾਂ ਫੈਸਲਾ ਕਰਦੀਆਂ ਵੀ ਸ਼ੁਕਰ ਕਰੋ ਵੀ ਥੋੜ੍ਹਾ ਬਹੁਤ ਫੈਸਲਾ ਹੋ ਗਿਆ ਜੇ ਅਤੇ ਅਮਲ ਹੋ ਗਿਆ। ਇਹ ਬਹੁਤ ਪਿੱਛੋਂ ਮੋੜ ਮੁੜਿਆ ਗਿਆ, ਇਸਲਾਮ ਮਜ਼ਾਕ ਬਣਾ ਲਿਆ ਇਹਨਾਂ ਲੋਕਾਂ ਨੇ। ਔਰ ਸਾਰਿਆਂ ਤੋਂ ਵੱਡੀ ਮੁਸ਼ਕਿਲ ਜਿਹੜੀ ਮੈਂ ਆਖਰ 'ਤੇ ਪੜ੍ਹਨੀ ਮੌਲਵੀ ਸਾਹਿਬ ਦਾ ਹਵਾਲਾ ਵੀ ਮੁਸ਼ਕਿਲ ਇਹ ਬਣ ਗਈ ਵੀ ਜਿੰਨਾ ਚਿਰ ਨੰਗੇ ਚਿੱਟੇ ਕਾਫਰਾਂ ਨਾਲ ਵਾਸਤਾ ਰਿਹਾ ਨਾ ਉਮਤ ਨੂੰ ਕੋਈ ਮੁਗਾਲਤਾ ਨਹੀਂ ਲੱਗਾ, ਉਹਨਾਂ ਨਾਲ ਡੱਟ ਕੇ ਮੁਕਾਬਲਾ ਕੀਤਾ। ਮਗਰ ਜਦੋਂ ਵੇਖ ਲਿਆ ਵੀ ਕੁਰਸੀ 'ਤੇ ਮੁਸਲਮਾਨ ਹੀ ਬੈਠਾ, ਕਰਮਾ ਸ਼ਰੀਫ ਪੜ੍ਹ ਰਿਹਾ, ਨਮਾਜ਼ ਪੜ੍ਹ ਰਿਹਾ, ਹੱਜ ਕਰ ਰਿਹਾ, ਮਦਰਸਿਆਂ 'ਚ ਮੌਲਵੀ ਹਜ਼ਰਾਤ ਦੇ ਆਲਮੇ ਦੀਨ ਹੈ, ਮੁਸਲਮਾਨ ਨਾਲ ਵਾਹ ਪੈ ਗਿਆ ਨਾ। ਉਸ ਵੇਲੇ ਬਹੁਤ ਸਾਰੇ ਨੇਕ ਲੋਕ ਵੀ ਇਸ ਧੋਖੇ 'ਚ ਆ ਗਏ ਵੀ ਯਾਰ ਇਹਨਾਂ ਨਾਲ ਕਾਹਦਾ ਲੜੀ, ਸੁਸਤ ਪੈ ਗਿਆ, ਜਿਹੜੇ ਨਤੀਜੇ 'ਚ ਬੁਰੇ ਬਣਦੇ ਬਣਦੇ ਜਿੱਥੋਂ ਤੱਕ ਹੁਣ ਮੁਸਲਮਾਨ ਮੁਲਕ ਪਹੁੰਚ ਗਿਆ ਇੱਥੇ ਹੋ ਗਏ। ਆਉਣ ਉਲ ਮਾਬੂਦ ਲਿਲ ਮੁਹੱਦਿਸ ਸ਼ੇਰ ਅਬ ਤੈਯਬ ਸ਼ਮਸ ਲਾਕ ਕਲਾਜ਼ੀ ਆਵਾਜ਼ ਰਹਿਮਤ ਸੁਨਨ ਅਬੀ ਦਾਊਦ। ਸ਼ਰ੍ਹਾ ਬਹੁਤ ਬੜਿਆ ਹਦੀਸ ਆਲਮ ਨੇ ਕੀਤੀ ਪਰਵਾਉਂਦੇ ਜਿਹੜਾ ਇਮਾਮ ਹਸਨ ਰਜ਼ੀ ਨੂੰ ਜ਼ਹਿਰ ਦਿੱਤਾ 115 ਸਫ਼ਾ। ਮੈਂ ਉਹ ਕਿਤਾਬਾਂ ਪੜ੍ਹਦਾ ਵੀ ਲਿਜਾ ਕੇ ਸਾਰੇ ਮਦਰਸਿਆਂ 'ਚ ਉਹਨਾਂ ਨੂੰ ਤਕਸੀਮ ਕਰੋ ਵੀ ਖੁਦਾ ਦਾ ਨਾ ਮੰਨੋ, ਸ਼ੀਆ ਦੀ ਦੁਸ਼ਮਣੀ ਤੁਹਾਨੂੰ ਇੱਥੋਂ ਤੱਕ ਲੈ ਗਈ ਵੀ ਤੁਸੀਂ ਔਲਾਦ ਰਸੂਲ ਦੇ ਵੈਰੀ ਹੋ ਗਏ, ਉਹ ਪੈਗੰਬਰ ਦੀ ਔਲਾਦ ਨਾਲ ਦੁਸ਼ਮਣੀ ਸ਼ੁਰੂ ਕਰਤੀ ਜਿਹਦੇ ਲਈ ਦਫ਼ਤਰ ਭਰੇ ਤੁਹਾਡੇ। ਮੁਤਵਾਤਿਰ ਹਦੀਸਾਂ 'ਚ ਅੱਲਾ ਦੇ ਰਸੂਲ ਨੇ ਆਖਿਆ ਵੀ ਜੰਨਤ ਦੇ ਜਵਾਨਾਂ ਦੇ ਸਰਦਾਰ ਹਸਨ ਔਰ ਹੁਸੈਨ, ਔਰ ਬਾਰ ਬਾਰ ਫਰਮਾਇਆ ਕਿ ਜਿਹੜਾ ਇਹਨਾਂ ਦੁਆ ਨਾਲ ਪਿਆਰ ਕਰਦਾ ਮਿਰਨਾ ਪਿਆਰ ਕਰਦਾ, ਜਿਹੜਾ ਇਹਨਾਂ ਦੁਆ ਨਾਲ ਬੋਝ ਕਰਦਾ ਮਿਰਨਾ ਬੋਝ ਕਰਦਾ। ਜੋ ਲਿਖਦੇ ਆ ਵਕਾਨ ਵਫਾਤ ਹਸਨ ਰਜ਼ੀ ਅੱਲਾਹ ਨੂੰ ਮਸਮੂਮਨ ਸੰਮਤ ਜ਼ੌਜਤੁ ਜ਼ਾਦਾ ਬੇਇਸ਼ਾਰਾ ਤੇ ਯਜ਼ੀਦ ਬਨੇ ਮੁਆਵਿਆ। ਹਜ਼ਰਤ ਹਸਨ ਰਜ਼ੀ ਦੀ ਵਫਾਤ ਜ਼ਹਿਰ ਨਾ ਹੋਈ ਹੈ, ਜ਼ਹਿਰ ਉਹਨਾਂ ਦੀ ਬੀਵੀ ਕੋਲ ਦੁਆਇਆ ਔਰ ਇਸ਼ਾਰਾ ਯਜ਼ੀਦ ਬਿਨ ਮੁਆਵਿਆ ਦਾ ਰਸਤੇ 'ਚ ਹਟਾ। ਇਹ ਮੇਰੇ ਮਰਨ ਤੋਂ ਬਾਅਦ ਮੁਆਵਿਆ ਦੇ ਅਗਰ ਫਿਰ ਹੁਕਮਰਾਨ ਬਣ ਗਿਆ ਸਾਡੇ ਕਿੱਥੇ ਮਕਰ ਫਰੇਬ ਗਿਆ ਫਿਰ ਮੁਕਾ ਲਿਆ। ਹੁਣ ਇਹ ਜ਼ਿਆਦਾ ਦੇ ਬਾਰੇ 'ਚ ਕੀ ਬਿਆਨ ਕਰੀਏ ਵੀ ਇਹਦਾ ਬਾਪ ਰਸੂਲਾ ਦੇ ਜ਼ਮਾਨੇ 'ਚ ਮੁਸਲਮਾਨ ਹੋਇਆ ਅਸ਼ਰ ਇਬਨ ਕੈਸ, ਹਜ਼ਰਤ ਅਬੂ ਬਕਰ ਦੇ ਜ਼ਮਾਨੇ ਮੁਰਤੱਦ ਹੋ ਗਿਆ, ਦੁਬਾਰਾ ਗ੍ਰਿਫਤਾਰ ਕਰਕੇ ਲਿਆ ਗਿਆ, ਰੱਸੇ ਪਾ ਕੇ ਗਲੀਆਂ 'ਚ ਬੱਚਿਆਂ ਨੂੰ ਲਈ ਛੱਡ, ਫਿਰ ਉਹਨੇ ਕਲਮਾ ਪੜ੍ਹ ਲਿਆ। ਹਜ਼ਰਤ ਅਬੂ ਬਕਰ ਉਹਦੇ ਨੇ ਆਪਣੀ ਭੈਣ ਉਮੈ ਫਰਵਾ ਦਾ ਉਹਦੇ ਨਾਲ ਨਿਕਾਹ ਕਰਤਾ, ਉਹਦੇ 'ਚੋਂ ਇਹ ਜ਼ਿਆਦਾ ਪੈਦਾ ਹੋਈ, 3 ਬੱਚੇ ਹੋਏ, 3 ਇਮਾਮ ਹੁਸੈਨ ਦੇ ਕਾਤਲ ਹੈ, ਉਹਨਾਂ ਨੇ ਮੈਦਾਨ ਕਰਬਲਾ ਅਤੇ ਕੂਫੇ ਜਾਬ ਨੂੰ ਸ਼ਹੀਦ ਕੀਤਾ। ਇਹ ਬੇਟੀ ਹੈ ਜਿਹਨੇ ਹਸਨ ਨੂੰ ਦਰਜ ਤੋ ਹਜ਼ਰਤ ਹਸਨ ਰਜ਼ੀ ਅੱਲਾਹ ਤਾਲਾ ਦੇ ਬਾਰੇ ਅੱਗੇ ਫਿਰ ਲਾਉਂਦੇ ਨੇ।
हदीस पाग पढ़नी सुलह की असने सुलह तो उन्होंने फल की मिले जिन्हें गलों पर की किसी एक गल से।